ਨਿਊਜ਼ ਪੇਪਰ ਨਮਸਕਾਰ ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ ਅੱਜ ਦੀਆਂ ਖਬਰਾਂ ਵਿੱਚ। ਦੱਸਦੀ ਕਿ ਜਦੋਂ ਵੀ ਕੋਈ ਵੱਡਾ ਹਾਦਸਾ ਹੁੰਦਾ ਤਾਂ ਕਈ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਆਪਣੀ ਸਿਆਸਤ ਚਮਕਾਉਣ ਦੇ ਚੱਕਰ 'ਚ ਸੀਨੀਅਰ ਅਧਿਕਾਰੀਆਂ 'ਤੇ ਰੋਹ ਪਾਉਣ ਲੱਗਦੇ ਹਨ। ਵੇਖੋ ਇਸ ਲੋਕ ਇਨਸਾਫ ਪਾਰਟੀ ਦੇ ਸੀਨੀਅਰ ਨੇਤਾ ਸਿਮਰ ਸਿੰਘ ਬੈਂਸ ਨੂੰ, ਜੋ ਆਪਣੀ ਸਿਆਸਤ ਦੇ ਨਸ਼ੇ 'ਚ ਚੂਰ ਸਰਕਾਰ ਦੇ ਨੁਮਾਇੰਦਿਆਂ ਨੂੰ ਕੁਝ ਕਹਿਣ ਦੀ ਬਜਾਏ ਇੱਕ DC ਉੱਪਰ ਆਪਣੀ ਰਾਜਨੀਤੀ ਦਿਖਾ ਰਹੇ ਹਨ ਅਤੇ ਉਸਦੇ ਨਾਲ ਕਿੰਨੀ ਬਦਤਮੀਜ਼ੀ ਨਾਲ ਬੋਲ ਰਹੇ ਹਨ। ਦੇਖੋ ਇਸ ਨੂੰ ਇਹ ਸ਼ੋਭਾ ਦਿੰਦਾ ਹੈ ਕਿ ਇੱਕ ਸੀਨੀਅਰ ਅਧਿਕਾਰੀ ਨਾਲ ਇਸ ਤਰ੍ਹਾਂ ਦੀ ਗੱਲਬਾਤ। ਦੇਖੋ ਇਨਸਾਫ ਟੀਵੀ 'ਤੇ ਪੂਰੀ ਖਬਰ ਸਾਡੇ ਕੋਲ ਨਹੀਂ ਹੈਗਾ।